बिस्मिल्लाह रहमान रहीम, अस्सलाम वालेकुम। मैं हाँ मुबशर चिश्ती, तुसी देख रहे हो मैनू मेरे यूट्यूब चैनल ते। उम्मीद कर रहा तुसी सब ठीक होवोंगे ते अलहमदुलिल्लाह मैं भी बिल्कुल ठीक हाँ। ते अल्लाह दा नाम लैके अज दा नवा मज़ेदार व्लॉग स्टार्ट करने। जिवें कि तुहानू पता है असीं इस्लामाबाद आए हुए हैं ते इस टाइम असीं इस्लामाबाद ही मौजूद हैं। सुबह सुबह दा टाइम है माशाल्लाह। अज असीं इंशाल्लाह इस्लामाबाद तो आज़ाद कश्मीर या नरान कगान वाली साइड पर जावेंगे। अजे तक फैसला नहीं किया, जो गड्डी बहने तो फैसला करने। तो वीडियो में पूरा वेखियो क्योंकि आने वाली वीडियो बहुत ज़्यादा खूबसूरत बना लिया ने, क्योंकि तुहानू इंशाल्लाह उन पाकिस्तान की खूबसूरती देखने मिलेगी, खूबसूरत इलाके देखने मिलेंगे। तो मेरे चैनल सबसक्राइब कर दियो। मैं तुम्हारे बाप का नौकर नहीं हूँ। असी इस खूबसूरत सोसाइटी में रात गुजारी माशाल्लाह। हूँ तो धुप चढ़िया तकरीबन 8 बज गए ने, क्योंकि रात असी काफ़ी देर आए से, जिन वजह तो सुबह जल्दी नहीं उठ सके। अच्छा माशाल्लाह बहुत ही खूबसूरत सोसाइटी है जिथे रात असी गुजारी। ओ गिदड़ देख फिर दे भाई, इतने इस्लामाबाद भी गिदड़ है जी, वह सामने जाता पे जी। मैं तो क्या शायद साढ़े उत्थे गिदड़ है, इतने भी गिदड़ है ने। सामने जाता जी, थानू मैं कमरा भी दिखाना जिथे असी रात स्टे किया। माशाल्लाह बहुत ही खूबसूरत कमरा सी। अजे असी फ्रैश क्यों नहीं हुए, फ्रैश फ्रुश होने, नहाने, कपड़े चेंज करने, फिर थोड़े सामने आने। तो तुसी वीडियो में वेखी जाओ तो इंजॉय की जाओ। बिल्कुल चुप। इस खूबसूरत घर च साड़ी रहायश सी जी रात, अलहमदुलिल्लाह बहुत ही खूबसूरत कमरा है माशाल्लाह जिथे असी स्टे किया हुआ। काफी वड्डा एक तरह का पूरा जिवें एक छोटा अपार्टमेंट तुसी समझ लो। अरे तो क्या करूं ना हूं कूट साला। आ देखो जी इस साइड ते स्नूकर पे है, अगर तुसी खेलना चाहो तो खेल सकते जे, पर सानू तो वल नहीं आंदा, असीं तां वेख के एंजॉय कर रहे हैं। ते आ दूसरी साइड ते आ सामने एक बहुत वड्डा हाल बनया होया है, सोफे लगे हुए ने, बहुत ही खूबसूरत है। हाँ तुम देखो तो इस साइड तो साडा कमरा जिथे असी रात स्टे किया, चौधरी साहब सुते पेने, जिथे किरा दरा सेफ बनी हुई है। नाश्ता साडा आ गया जी, अद्धा कसी कर लिया, तो अद्धे तो बाद याद आया कि वीडियो भी बनानी है। मारो हमको मारो। अल्हम्दुलिल्लाह जी फ्रेश फ्रुश होने तो बाद साढ़े सफर का दोबारा आगाज हो गया। असी हम मुजफ्फराबाद आजाद कश्मीर वाली साइड तो जा रहे हैं, तो दोनों रस्ते इंशाल्लाह खूबसूरत मकाम जी वे दोनों दिखाते जावे। सामने वेखो जी पहाड़ नजर आवन लग गए जी माशाल्लाह। मजीद असीं उन्हां दे नेड़े ही जा रहे हैं, तुहानूं जाके विखाने। गड्डी दी दूसरी दफा हुण टैंकी भरवाण लगे, पहले पाक पतनों भरा के टुरे से। इस टाइम असीं मुजफ्फराबाद के रस्ते विच हैगे, रस्ते विच 2000 दा पाया सी, तो हुण इत्थों फिर दोबारा टैंकी फुल करान लग गए। और सामने अपनी गड्डी लगी हुई, हम इंशाल्लाह मुजफ्फराबाद जाके तुहानू मिलांगे। माशाल्लाह खूबसूरत जी मस्जिद बनी हुई है माशाल्लाह, बहुत ही खूबसूरत है माशाल्लाह। मुजफ्फराबाद के रस्ते असी इस जगह पर रुके, काफ़ी बुलंदी थी असी इस टाइम तकरीबन आए खले, और सारे पहाड़ जो नज़र आ रहे हैं साढ़े तो थले ही खले ने। असी इस टाइम रुके हैं जी मुजफ्फराबाद रस्ते विच। मुजफ्फराबाद तकरीबन तो 70 किलोमीटर दूर है। तो मेरे पीछे माशाल्लाह बहुत ही खूबसूरत जहा व्यू है, मैं तुम्हें दिखाना। हाँ देखो जी माशाल्लाह बहुत ही खूबसूरत व्यू है, इतों सारे पहाड़ साढ़े तो थले गए खले ने, तो असं उत्ते आए खले। माशाल्लाह खूबसूरत नजारे, अल्लाह पाक दी कुदरत, सुभान अल्लाह दे नाल बिस्किट जा रहे हो। तू समझा? हां नहीं तू समझा नहीं। शाम तोने नीलम पॉइंट असि पहुंच गए जी। आहा माशाल्लाह, दरिया दा नाम पता नहीं की है पर तुसी नजारा देखो, सुभान अल्लाह माशाल्लाह।
ਸਾਡਾ ਪਾਕਿਸਤਾਨ ਬਹੁਤ ਖੂਬਸੂਰਤ ਮੁਲਕ ਹੈ ਯਾਰ, ਐਵੇਂ ਤੁਸੀਂ ਬਾਹਰ ਜਾਂਦੇ ਜੇ। ਕਿਆ ਬਾਤ ਹੈ ਸਰ, ਕਿਆ ਬਾਤ ਹੈ ਸਰ। ਮਾਸ਼ਾਅੱਲਾ ਜੀ, ਬਹੁਤ ਹੀ ਪਿਆਰਾ ਵਿਊ ਹੈਗਾ ਮੁਜ਼ਫਰਾਬਾਦ ਰਸਤੇ ਵਿੱਚ ਨੀਲਮ ਪੁਆਇੰਟ ਦੇ ਨਾਮ ਤੋਂ, ਬਹੁਤ ਹੀ ਖੂਬਸੂਰਤ ਵਿਊ ਹੈ। ਤਮਾਮ ਦਾ ਰਸ਼ ਵੀ ਇੱਥੇ ਬਹੁਤ ਲੱਗਿਆ ਹੋਇਆ ਹੈ। ਠੀਕ ਹੈ ਜੀ। ਮਾਸ਼ਾਅੱਲਾ ਜੀ, ਬਹੁਤ ਹੀ ਪਿਆਰਾ ਵਿਊ, ਖੂਬਸੂਰਤ, ਸੁਬਹਾਨ ਅੱਲਾ, ਬਹੁਤ ਪਿਆਰਾ। ਚਲੋ ਆ ਗਏ ਇੱਥੋਂ ਜੀ, ਅਸੀਂ ਆਜ਼ਾਦ ਕਸ਼ਮੀਰ ਦੀ ਹਦੂਦ ਵਿੱਚ ਦਾਖਲ ਹੋਣ ਲੱਗੇ। ਆ ਤੁਸੀਂ ਵੇਖੋ, ਵੈਲਕਮ ਟੂ ਆਜ਼ਾਦ ਜੰਮੂ ਐਂਡ ਕਸ਼ਮੀਰ। ਮਾਸ਼ਾਅੱਲਾ ਮਾਸ਼ਾਅੱਲਾ ਜੀ, ਵਿਊ ਚੈੱਕ ਕਰੋ। ਦਰਮਿਆਨ 'ਚ ਦਰਿਆ ਚੱਲੀ ਜਾਂਦਾ ਤਾਂ ਦੋਨੋਂ ਸਾਈਡਾਂ 'ਤੇ ਖੂਬਸੂਰਤ ਸਬਜ਼ ਪਹਾੜ ਹੈਗੇ ਨੇ ਜੀ। ਮਾਸ਼ਾਅੱਲਾ ਬਹੁਤ ਖੂਬਸੂਰਤ ਮੰਜ਼ਰ ਪੇਸ਼ ਕਰ ਰਹੇ ਨੇ। ਆ ਸਾਹਮਣੇ ਜੀ ਆਜ਼ਾਦ ਕਸ਼ਮੀਰ ਦਾ ਇੱਕ ਹੋਰ ਬੋਰਡ ਲੱਗਿਆ ਆ ਰਿਹਾ, LCD ਲੱਗੀ ਹੋਈ ਹੈ, ਵੈਲਕਮ ਟੂ ਆਜ਼ਾਦ ਜੰਮੂ ਐਂਡ ਕਸ਼ਮੀਰ। ਮਾਸ਼ਾਅੱਲਾ ਅਸੀਂ ਜੀ ਐਂਟਰ ਹੋ ਚੁੱਕੇ ਹਾਂ, ਹੁਣ ਮਜ਼ੀਦ ਅੱਗੇ ਚੱਲਦੇ ਜਾਂਦੇ ਅਤੇ ਤੁਹਾਨੂੰ ਮਾਹੌਲ ਵਿਖਾਉਂਦੇ ਜਾਂਦੇ। ਠੀਕ ਹੈ ਜੀ। ਰਸਤੇ ਵਿੱਚ ਜਾਂਦੇ ਹੋਇਆ ਸਾਨੂੰ ਪੁੱਲ ਨਜ਼ਰ ਆਈਏ, ਉਹ ਬੰਦੇ ਜਾਂਦੇ ਪਏ ਨੇ, ਲੇਕਿਨ ਡਰਦੇ ਜਾਂਦੇ ਪਏ ਨੇ। ਇਰਾਦਾ ਸਾਡਾ ਵੀ ਹੈ ਲੇਕਿਨ ਨਹੀਂ ਜਾਂਦੇ, ਡਰ ਲੱਗ ਰਿਹਾ। ਪੁੱਲ ਹੈਗੀ ਜਿਹੜੀ ਕਿ ਸਿਰਫ ਰੱਸਿਆਂ ਨਾਲ ਬਣੀ ਹੋਈ, ਜਿਹਦੇ 'ਤੇ ਅਸੀਂ ਇਸ ਟਾਈਮ ਮੌਜੂਦ ਹੈ। ਡਰ ਵੀ ਲੱਗ ਰਿਹਾ ਲੇਕਿਨ ਹਿੰਮਤ ਕਰਕੇ ਆ, ਥੋੜ੍ਹਾ ਜਿਹਾ ਫੋਟੋ ਸੈਸ਼ਨ ਕੀਤਾ ਇੱਥੇ। ਅਰੇ ਮੁਝੇ ਚੱਕਰ ਆਨੇ ਲੱਗਾ। ਦੇਖੇ ਜੀ, ਇਹ ਭਾਈ ਲੋਕ ਡਰ ਰਹੇ ਹਨ ਜੀ, ਮਸੇ ਮਸੇ ਆ ਰਹੇ ਹਨ ਅੱਗੇ ਅੱਗੇ। ਇੱਥੋਂ ਵਿਊ ਮਾਸ਼ਾਅੱਲਾ ਬਹੁਤ ਖੂਬਸੂਰਤ ਹੈ। ਉਹ ਸਾਹਮਣੇ ਖਲੀ ਜੀ ਕਸ਼ਮੀਰ ਆਬਸ਼ਾਰ, ਲੇਕਿਨ ਅਸੀਂ ਨਹੀਂ ਜਾ ਰਹੇ, ਸਾਨੂੰ ਡਰ ਲੱਗ ਰਿਹਾ। ਜਾ ਰਹੇ ਮੈਨੂੰ, ਇਹਨਾਂ ਨੂੰ ਮੈਂ ਕਿਹਾ ਸੀ ਚੱਲੀਏ ਲੇਕਿਨ ਨਹੀਂ ਜਾ ਰਹੇ ਯਾਰ। ਮਸਲਾ ਇਹ, ਉਹ ਡੱਬਾ ਜਿਹਾ ਨਿਕਲ ਜਾ, ਉੱਥੇ ਮੈਂ ਵਿਖਾ ਨਾ ਡੱਬਾ, ਕੋਈ ਟੈਨਸ਼ਨ ਨਹੀਂ, ਲੋਕ ਜਾਂਦੇ ਨਹੀਂ ਪਏ ਯਾਰ। ਸਾਨੂੰ ਤੇਰੀ ਫਿਕਰ, ਡਰ ਲੱਗਦਾ ਯਾਰ। ਤੂੰ ਸਮਝਾ? ਹਾਂ ਨਹੀਂ, ਤੂੰ ਸਮਝਾ ਨਹੀਂ। ਉਹ ਬਈ ਲਿਫਟ ਜੀ ਆਉਂਦੀ, ਲੇਕਿਨ ਸਾਨੂੰ ਤਾਂ ਲੱਗਦਾ ਡਰ ਹੈ ਇਸ ਤੋਂ, ਜਿੰਨੀ ਵਜ੍ਹਾ ਤੋਂ ਅਸੀਂ ਨਹੀਂ ਜਾ ਰਹੇ, ਤਾਂ ਲਿਆਦਾ ਅਸੀਂ ਆਪਣਾ ਸਫ਼ਰ ਅਗਾਂਹ ਕਰਨੇ। ਮਾਸ਼ਾਅੱਲਾ ਜੀ, ਵਿਊ ਸਾਰੇ ਬਹੁਤ ਖੂਬਸੂਰਤ ਨੇ, ਜਿੱਧਰ ਵੇਖੋ ਖੂਬਸੂਰਤੀ ਮਿਲਦੀ ਹੈ। ਮਾਸ਼ਾਅੱਲਾ ਮਾਸ਼ਾਅੱਲਾ ਜੀ, ਤੁਸੀਂ ਮੌਸਮ ਵੇਖੋ, ਉਹ ਸਾਹਮਣੇ ਲੱਗ ਰਿਹਾ ਜਿਵੇਂ ਬਾਰਿਸ਼ ਹੋ ਰਹੀ ਹੈ ਪਹਾੜਾਂ ਤੋਂ ਉੱਪਰ। ਜਿਵੇਂ ਜਿਵੇਂ ਨਰਾਣ ਦੇ ਨੇੜੇ ਹੁੰਦੇ ਜਾਂਦੇ, ਉਵੇਂ ਮੌਸਮ ਮਾਸ਼ਾਅੱਲਾ ਠੰਡਾ ਹੁੰਦਾ ਜਾਂਦਾ। ਮੁਜ਼ਫਰਾਬਾਦ ਤੋਂ ਅੱਗੇ ਅਸੀਂ ਨਰਾਣ ਦੀ ਤਰਫ਼ ਰਵਾਨਾ ਹੋਏ ਹਾਂ। ਮੁਜ਼ਫਰਾਬਾਦ ਅਸੀਂ ਤਕਰੀਬਨ ਘੰਟਾ ਕਿਆਮ ਕੀਤਾ, ਤੋਂ ਉਹ ਤੋਂ ਬਾਅਦ ਅਗਲਾ ਸਫ਼ਰ ਸ਼ੁਰੂ ਕਰ ਦਿੱਤਾ। ਅਤੇ ਰਾਹ ਬਈ ਤੁਹਾਨੂੰ ਖੂਬਸੂਰਤ ਮੰਜ਼ਰ ਵਿਖਾਉਂਦੇ ਜਾਵਾਂਗੇ, ਇੱਦਾਂ ਕਿ ਟੁਰੇ ਜਾਵਾਂਗੇ। ਅਸੀਂ ਤਾਂ ਇਹ ਸੋਚ ਕੇ ਹੈਰਾਨ ਨੇ, ਜਿਹੜੇ ਉਹ ਸਾਹਮਣੇ ਐਡੇ ਉੱਚੇ ਖੰਭੇ ਲੱਗੇ ਹੋਏ ਨੇ ਪਹਾੜਾਂ 'ਤੇ ਚੜ੍ਹਤੇ, ਇਹਨਾਂ ਨੇ ਕਿਵੇਂ ਲਾਏ ਉਸ? ਕਮਾਲ ਹੋ ਗਈ ਯਾਰ, ਅਸੀਂ ਤਾਂ ਵੇਖ ਵੇਖ ਕੇ ਹੈਰਾਨ ਅਤੇ ਪਰੇਸ਼ਾਨ ਹੋ ਰਹੇ ਹਾਂ। ਮੱਠੀ ਮੱਠੀ ਰਿਮ ਜਿਮ ਲੱਗੀ ਖਲੀ, ਉਧਰੋਂ ਧੁੱਪ ਨਿਕਲੀ ਖਲੀ, ਕਿਆ ਖੂਬਸੂਰਤ ਮੌਸਮ ਹੈ। ਸੁਭਾਨ ਅੱਲਾਹ, ਪਿੰਡਾਂ ਵਿੱਚ ਆਉਂਦੇ ਨੇ ਧੁੱਪ 'ਚ, ਬਾਰਿਸ਼ ਹੋਵੇ ਤਾਂ ਕਿੱਧਰ ਕਿੱਧਰ ਦਾ ਵਿਆਹ ਹੁੰਦਾ। ਉੱਚੇ ਉੱਚੇ ਪਹਾੜ ਵੇਖੋ, ਪਿੰਡਾਂ ਵਾਲੇ ਪਹਿਲੀ ਵਾਰੀ ਪਹਾੜਾਂ ਵਿੱਚ ਆ ਕੇ ਨੇ, ਤੁਹਾਨੂੰ ਵਿਖਾ ਵਿਖਾ ਕੇ ਕਮਨਾ ਕਰਦੇ ਨੇ। ਮੈਂ ਪਾਗਲ ਹੂੰ, ਮੈਂ ਪਾਗਲ ਹੂੰ। ਉਹ ਸਾਹਮਣੇ ਤੁਹਾਨੂੰ ਬਰਫ਼ ਨਜ਼ਰ ਆ ਰਹੀ ਹੋਵੇਗੀ ਇੱਕ ਪਹਾੜ ਦੀ ਚੋਟੀ 'ਤੇ। ਨਹੀਂ, ਠੰਡੀਆਂ ਹਵਾਵਾਂ ਚੱਲ ਰਹੀਆਂ ਨੇ, ਬਹੁਤ ਹੀ ਪੁਰਸਕੂਨ ਮਨਾਜ਼ਰ। ਉੱਥੋਂ ਲੋਹਾਂ 'ਚੋਂ ਨਿਕਲੇ ਅਤੇ ਇੱਥੇ ਅੱਲਾ ਪਾਕ ਨੇ ਠੰਡੀਆਂ ਹਵਾਵਾਂ ਸਾਨੂੰ ਦਿੱਤੀਆਂ ਨੇ ਫਿਲਹਾਲ ਤਾਂ। ਨਾਲ ਖਾਈ ਬੜੀ ਗਹਿਰੀ ਹੈਗੀ, ਬਹੁਤ ਜ਼ਿਆਦਾ ਗਹਿਰੀ ਖਾਈ। ਉਹ ਜਿਹੜੇ ਗਾਰ ਵਾਲੇ ਨੇ ਉੱਥੇ ਪਤਾ ਨਹੀਂ ਕਿਵੇਂ ਜਾਂਦੇ ਉਹ ਬੰਦੇ। ਇਸ ਟਾਈਮ ਅਸੀਂ ਕਵਾਈ ਇੱਕ ਜਗ੍ਹਾ ਦਾ ਨਾਮ ਹੈ, ਉੱਥੇ ਪਹੁੰਚ ਗਏ ਅਤੇ ਮੌਸਮ ਨਿਹਾਇਤ ਹੀ ਖੂਬਸੂਰਤ ਹੈ। ਰਸ਼ ਇੱਥੇ ਵੀ ਬਹੁਤ ਹੈ, ਥੱਲੇ ਇੱਕ ਹੈ ਰੈਸਟੋਰੈਂਟ ਜੋ ਕਿ ਇੱਕ ਚਸ਼ਮੇ ਦੇ ਵਿੱਚ ਬਣਿਆ ਹੋਇਆ, ਉਹ ਵੀ ਜਾ ਕੇ ਤੁਹਾਨੂੰ ਦਿਖਾਉਣੇ। ਅਤੇ ਇੱਥੇ ਹੁਣ ਆਪਾਂ ਆਪਣੀ ਵੀਡੀਓ ਖਤਮ ਕਰਨੀ, ਕਿਉਂਕਿ ਅੱਜ ਵਾਲੀ ਵੀਡੀਓ ਬਹੁਤ ਲੰਬੀ ਹੋਈ ਖਲੀ। ਉਮੀਦ ਕਰਨਾ ਤੁਹਾਨੂੰ ਮੇਰੀ ਵੀਡੀਓ ਅੱਛੀ ਲੱਗੀ ਹੋਵੇਗੀ। ਅਗਰ ਮੇਰੀ ਵੀਡੀਓ ਅੱਛੀ ਲੱਗੀ ਤਾਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਤਾਂ ਕਿ ਅਗਲੀਆਂ ਆਉਣ ਵਾਲੀ ਵੀਡੀਓ ਤੁਸੀਂ ਜ਼ਰੂਰ ਵੇਖ ਸਕੋ। ਮਿਲਾਂਗੇ ਇਨਸ਼ਾਅੱਲਾ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਅੱਲਾ ਹਾਫਿਜ਼। ਮੈਨੂੰ ਆਪਣੇ ਦੁਆਵਾਂ ਯਾਦ ਰੱਖਿਓ, ਹੱਸਦੇ ਰਹੋ ਅਤੇ ਵੱਸਦੇ ਰਹੋ। ਅੱਲਾ ਹਾਫਿਜ਼।